उधर अज संसद दे विच पेश कीता जा सकदा बिजली सोध बिल 2022 जिस दे विरोध दे विच वखो वख किसान जथियां लामबंद ने जथेबंदियां पहलां ही सरकार नूं आगाह कर चुकियां सी। अकाली दल वालों भी बिजली सोध बिल का विरोध किया गया। अकाली दल ने इस बाबत चिट्ठी भी बीते रोज़ लिखी सी प्रधानमंत्री नूं। लिखी गई चिट्ठी दे विच जिक्र किया गया सी कि यह बिल वापस लिया जाए। संयुक्त किसान मोर्चे वालों भी सरकार नूं चेतावनी दिती गई सी। केंद्र ते वायदा खिलाफी का इल्जाम भी किसानों वालों लगाया गया। आज जो मोदी सरकार बिजली संशोधन बिल 2022 पार्लियामेंट में लेके आ रही है, ये तो जो देश के किसान मजदूर हैं उनके साथ धोखा है, वादा खिलाफी है। हम भाजपा को ये साफ कह देना चाहते हैं कि आप दोबारा इस पर विचार कीजिए और ये बिल के खलड़े को वापस ले लीजिए, नहीं तो आपको पूरे देश में पंजाब प्रदेश के साथ साथ इस विरोध का सामना करना पड़ेगा। इसे तो साढ़े सहयोगी अनमोल गुलाटी भी साढ़े नाल जुड़ चुके हैं, सीधे उन्हों का रुख कर लें। अनमोल, लगातार किसानों वालों भी मोर्चा खोलने की चेतावनी दी जा रही थी, श्रोमणी अकाली दल भी आगाह करता नजर आया, बावजूद इसके अजे बिल पेश हो जा रहे हैं, की लगता है कि अगली रणनीति किसानों की की रहेगी, क्योंकि चेतावनियों का दौर पहला तो ही जारी है। हालांकि पहला भाजपा के जो पंजाब के बुलारे ने कुछ आगू ने कह रहे थे कि इस सैशन से तो बिल लिया ही नहीं जा रहा, पर अब फिर चर्चावां ने जी बिल्कुल। देखो जेकर गल करिए बिजली सोध बिल की, तो इसकी जिहड़ी कि खिलाफत पहला तो पंजाब होंदी आई है, उस तो बाद जदों जिहड़ा कि किसानों वालों पहला विरोध किया गया सीगा, किसानों वालों कहा गया सीगा कि बिल जिहड़ा कि नहीं लियाना चाहिए, भाजपा वालों जवाब दिता गया सीगा कि इहो जिहा कोई बिल नहीं लिया रहे। उस तो बाद श्रोमणी अकाली दल वालों भी कहा जाता कि जेकर पार्लियामेंट दे विच इह बिल लिया जाता है तो उसकी खिलाफत की जाऊगी, तो लेकिन अज की गल की जाए तो अज बिल लिया जा रहा जिसकी खिलाफत दे लई कल चिट्ठी भी जिहड़ी की है एक सुखबीर सिंह बादल होरां वालों लिखी गई है। तो उस तो बाद हुण यह भी वेखना होएगा, क्योंकि देखो किसानों ने भी ऐलान कर दिता गया सीगा कि जेकर बिजली शोध बिल जेकर लियाया जाता है तो उसकी खिलाफत की जाऊगी, तो उसके खिलाफ रोस मुजाहरे किए जाएंगे पंजाब दे विच। हुण जेकर अज यह बिजली शोध बिल लियाया जाता है तो उस तो बाद एक पासे श्रोमणी अकाली दल वालों क्योंकि पहले ही चिट्ठी लिखी गई है, तो दूजे पासे किसानों वालों भी जिहड़ा कि है प्रदर्शन किया जा सकता है, जाने कितने कितने कहा जाए कि इस मसले पर सरकार जिहड़ी कि है केंद्र सरकार जिहड़ी की है वो पूरी तरीके नाल किरदी हुई नजर आ सकती है। पर अनमोल, इस सब दे मायने की समझे जान, एक बार फिर तो किसान कह रहे ने सानू उकसाया जा रहा है, आखिर केंद्र वालों अपनियां चीजां क्लीयर क्यों नहीं कीतियां जांदियां? इस तो पहला भी हो चुके है कि चीजां ते क्लैरिटी ना होने करके अपने ही फैसलों तो फिर सरकारां नू वापस परतना पैंदा है, एक बार फिर उस तरह की नौबत आन पई है, सरकार बिल लेके आ रही है, किसान विरोध कर रहे ने, पहला तो ही चेतावनियां दित्तियां जा रही ने, आखिरकार ये म्यूचुअल डिफरेंस जो है वो क्यों नहीं कवर किया जा रहा? जी बिल्कुल, देखो जेकर खेती कानूनों की गल की जाए तो जदों वो लिया गए थे सरकार वालों कहा गया सीगा कि समझाने की कोशिश किसानों को की जा रही है कि उन्होंने हित विच है, लेकिन उस तो बाद बिल जिहड़े की है वापसी ले गए। उस तो बाद हुण बिजली शोध बिल जिहड़ा की है, हालांकि पहला ही किसानों वालों यदि विरोध इहदे लई विरोध दर्ज करवाया गया, उस तो बाद भाजपा वालों केंद्र सरकार वालों पहला कहा जाता है कि इहो जिहा बिल नहीं लिया जा रहा, लेकिन अज जेकर बिल लिया जाता है तो उस तो बाद पंजाब दे विच इसका काफ़ी जिहड़ा की है इसके खिलाफ रोस मुजाहरे वेखण नूं मिलेंगे, ये मुखालफत वेखन नूं मिलेगी, जो कि कितना कितने कहा जा सकता है कि जिवें कि तुसीं भी कहा कि अपनी चीज़ां नूं क्लीयर पहलां क्यों नहीं किया जा रहा, डिफरेंस क्यों आ रहा है, तो बिल्कुल यही सवाल जिहड़ा कि कितना कितने किसानों के दिलों के भी है, तो दूजे पासे श्रोमणी अकाली दल वालों भी यही सवाल पूछा जा रहा है कि क्लीयर पहला तो ही क्यों नहीं किया जाता, क्लैरिटी पहला क्यों नहीं रखी जाती। जरूर वेखना होएगा कि जेकर बिल अज पेश हुंदा तो उस तो बाद की कुछ रुख इख्तियार किया जाऊगा, एक पासे किसानों वालों तो दूजे पासे श्रोमणी अकाली दल वालों, तो होर पंजाब की जिहड़ी रीजनल पार्टीज है उन्हां वालों। पर हुण अगे की अनमोल, जे अज सदन दे विच बिल पेश हुंदा, क्योंकि किसानां ने यह कहा सी कि पास तां दूर दी गल है, जे पेश भी कीता गया तां वी असीं संघर्ष विडांगे, कुछ किसान आगुआं दे नाल, कुछ जथेबंदियां दे आगुआं दे नाल कोई गलबात हो सकी, अगली रणनीति की रहेगी? जी बिल्कुल, देखो अजे तक तो यह जी कोई गलबात नहीं की गई, लेकिन जरूर कहा जा सकता है कि जेकर क्योंकि ऐलान पहला ही कर दिता गया जथेबंदियों वालों कि जेकर बिल जिहड़ा कि लियाया जाता इंट्रोड्यूस किया जाता टेबल किया जाता तो रोस मुजाहरे होणगे, मुखालफत होएगी, तो जरूर लाजमी तौर पर कहा जा सकता है कि यदि मुखालफत वड्डे पद्धर से किसानों वालों की जाने वाली है।
ਬਿਲਕੁਲ ਅਨਮੋਲ, ਤੁਸੀਂ ਬਣੇ ਰਹੋ। ਕੁਝ ਟਵੀਟਸ ਇਸ ਵੇਲੇ ਹੋ ਰਹੇ ਨੇ, ਉਹ ਉਹਨਾਂ ਦਾ ਰੁਖ ਕਰ ਲੈਂਦੇ ਆ। ਬਿਜਲੀ ਸੋਧ ਬਿੱਲ ਨੂੰ ਲੈ ਕੇ ਸੀਐਮ ਮਾਨ ਨੇ ਕੇਂਦਰ ਤੇ ਵਾਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸੂਬੇ ਦੇ ਅਧਿਕਾਰਾਂ ਤੇ ਇੱਕ ਹੋਰ ਹਮਲਾ ਕੀਤਾ ਜਾ ਰਿਹਾ ਹੈ। ਸੰਸਦ ਦੇ ਵਿੱਚ ਇਸ ਬਿੱਲ ਨੂੰ ਪੇਸ਼ ਕਰਨ ਦਾ ਮੈਂ ਵਿਰੋਧ ਕਰਦਾ। ਕੇਂਦਰ ਸਰਕਾਰ ਸੂਬਿਆਂ ਨੂੰ ਕਠਪੁਤਲੀ ਨਾ ਸਮਝੇ, ਅਸੀਂ ਆਪਣੇ ਅਧਿਕਾਰਾਂ ਦੀ ਲੜਾਈ ਲੜਾਂਗੇ। ਟਵੀਟ ਕਰਕੇ ਉਹਨਾਂ ਨੇ ਲਿਖਿਆ ਕਿ ਸੂਬਿਆਂ ਦੇ ਅਧਿਕਾਰਾਂ ਤੇ ਇੱਕ ਹੋਰ ਹਮਲਾ ਹੈ ਤੇ ਬਿਜਲੀ ਸੋਧ ਬਿੱਲ 2022 ਇਸ ਬਿੱਲ ਨੂੰ ਪਾਰਲੀਮੈਂਟ ਦੇ ਵਿੱਚ ਪੇਸ਼ ਕਰਨ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਕੇਂਦਰ ਸਰਕਾਰ ਸੂਬਿਆਂ ਨੂੰ ਕਠਪੁਤਲੀ ਨਾ ਸਮਝੇ, ਅਸੀਂ ਆਪਣੇ ਅਧਿਕਾਰਾਂ ਦੀ ਲੜਾਈ ਲੜਾਂਗੇ ਸੜਕ ਤੋਂ ਸੰਸਦ ਤੱਕ। ਸੋ ਇਹ ਟਵੀਟ ਕੀਤਾ ਗਿਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ, ਜਿਸਦੇ ਵਿੱਚ ਉਹਨਾਂ ਨੇ ਕਿਸਾਨਾਂ ਦਾ ਸਮਰਥਨ ਕੀਤਾ ਹੈ ਅਤੇ ਕੇਂਦਰ ਸਰਕਾਰ ਦਾ ਵਿਰੋਧ ਕੀਤਾ ਹੈ। ਅਨਮੋਲ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ। ਅਨਮੋਲ, ਜਿੱਥੇ ਕਿਸਾਨਾਂ ਦੇ ਸੰਘਰਸ਼ ਦੀ ਗੱਲ ਕਰ ਰਹੇ ਹਾਂ, ਉੱਥੇ ਹੁਣ ਪੰਜਾਬ ਸਰਕਾਰ ਨੇ ਵੀ ਸਮਰਥਨ ਕਿਸਾਨਾਂ ਨੂੰ ਦੇ ਦਿੱਤਾ ਅਤੇ ਸਰਕਾਰ ਨੇ ਕੇਂਦਰ ਸਰਕਾਰ ਨੂੰ ਕਰਫੇ ਤੋਂ ਲਾਨਤ ਵੀ ਪਾਈ ਹੈ ਅਤੇ ਵਿਰੋਧ ਵੀ ਕੀਤਾ ਕਿ ਹੈ ਪੰਜਾਬ ਨੂੰ ਕਠਪੁਤਲੀ ਜਾਂ ਕਿਸੇ ਵੀ ਸੂਬੇ ਨੂੰ ਕਠਪੁਤਲੀ ਨਾ ਸਮਝਿਆ ਜਾਏ। ਫਿਲਹਾਲ ਕਿਸਾਨ ਹੋਰ ਇੱਥੇ ਸਟਰੋਂਗ ਹੁੰਦੇ ਨਜ਼ਰ ਆ ਰਹੇ। जी बिल्कुल, देखो क्योंकि एक पासे पंजाब दे विच आवाज़ पहले ही बगावत दी उठी सी इस बिजली शोध बिल दे लई, केंद्र सरकार वालों कहा गया सीगा नहीं लाया जाएगा, लेकिन जिहड़ा की है अज लाया जा रहा है। किसानों वालों क्लीयर कर दिता गया सीगा, श्रोमणी अकाली दल ने भी क्लीयर कर दिता सीगा, लेकिन हुण पंजाब सरकार वालों भी क्लैरिटी आ चुकी है। पंजाब दे मुख्यमंत्री भगवंत सिंह मान होरां वालों ये ट्वीट जिहड़ा की है कीता गया, उन्होंने वालों साफ तौर पर कहा गया कि जेकर ये बिल जिहड़ा कि लाया जांदा उहदी खिलाफत होएगी तो इहो जिहा रुख केंद्र सरकार क्यों इख्तियार करदी है ਪੰਜਾਬ ਦੇ ਲਈ। ਬਾਰ ਬਾਰ ਦੇਖੋ ਜਿਹੜੀ ਅੰਮ੍ਰਿਤਾ ਬਾਰ ਬਾਰ ਗੱਲ ਕਹੀ ਜਾਂਦੀ ਹੈ ਕਿ ਕੇਂਦਰ ਸਰਕਾਰ ਜਿਹੜੀ ਕੀ ਹੈ ਉਹ ਮਤਰੇਈ ਮਾਂ ਵਰਗਾ ਵਿਵਹਾਰ ਜਿਹੜੀ ਕੀ ਹੈ ਉਹ ਪੰਜਾਬ ਦੇ ਨਾਲ ਕਰਦੀ ਹੈ, ਉਹ ਚੀਜ਼ਾਂ ਬਾਰ ਬਾਰ ਸਾਹਮਣੇ ਆਉਂਦੀਆਂ। ਹੁਣ ਜਿਹੜਾ ਜੇਕਰ ਇਹ ਬਿੱਲ ਲਿਆਂਦਾ ਜਾਂਦਾ, ਟੇਬਲ ਕੀਤਾ ਜਾਂਦਾ, ਤਾਂ ਫਿਰ ਉਹੀ ਚੀਜ਼ ਸਾਹਮਣੇ ਆ ਜਾਂਦੀ ਹੈ। ਸਾਫ਼ ਤੌਰ 'ਤੇ ਕਿਹਾ ਜਾ ਸਕਦਾ ਹੈ ਕਿ ਹੁਣ ਮੁੜ ਤੋਂ ਇੱਕ ਵਾਰੀ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਦੀ ਇਹ ਲੜਾਈ ਜਿਹੜੀ ਕੀ ਹੈ ਉਹ ਸ਼ੁਰੂ ਹੋ ਸਕਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਵਾਦ ਦੁਬਾਰਾ ਛਿੜ ਸਕਦੇ ਹੈ। ਅਨਮੋਲ, ਜਦੋਂ ਕਿਸਾਨ ਇਹ ਕਹਿੰਦੇ ਨੇ ਕਿ ਜੇ ਸਰਕਾਰਾਂ ਇਹ ਸਮਝਦੀਆਂ ਨੇ ਕਿ ਦੁਬਾਰਾ ਤਾਂ ਅੰਦੋਲਨ ਨੂੰ ਖੜ੍ਹਾ ਨਹੀਂ ਕੀਤਾ ਜਾ ਸਕਦਾ ਤਾਂ ਉਹਨਾਂ ਦੀ ਗਲਤ ਫਹਿਮੀ ਹੈ। ਇਸ ਤੋਂ ਇੱਕ ਗੱਲ ਤਾਂ ਸਾਫ਼ ਹੈ ਕਿ ਮੁਸ਼ਕਲਾਂ ਵੱਧ ਸਕਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਤਣਾਅਪੂਰਨ ਹੋ ਸਕਦੀ ਹੈ ਜੇ ਇਹ ਬਿੱਲ ਪੇਸ਼ ਹੋਇਆ, ਕਿਉਂਕਿ ਪੇਸ਼ ਕਰਨਾ ਯਾਨੀ ਕਿ ਪਾਸ ਕਰਨ ਦੇ ਵਿੱਚ ਵੀ ਸਰਕਾਰ ਨੂੰ ਕੋਈ ਬਹੁਤੀ ਔਕੜ ਨਹੀਂ ਆਏਗੀ। ਬਿਲਕੁਲ ਅੰਮ੍ਰਿਤਾ, ਕਿਉਂਕਿ ਦੇਖੋ ਜੇਕਰ ਪਹਿਲਾਂ ਹੀ ਕਿਸਾਨਾਂ ਵੱਲੋਂ ਕਿਹਾ ਗਿਆ ਸੀਗਾ, ਇਹ ਚੀਜ਼ ਕਈ ਵਾਰੀ ਕਹੀ ਜਾਂਦੀ ਹੈ ਕਿ ਸਰਕਾਰ ਨੂੰ ਲੱਗਦਾ ਕਿ ਦੁਬਾਰਾ ਜਿਹੜਾ ਖੇਤੀ ਜਿਹੜਾ ਅੰਦੋਲਨ ਉਹ ਖੜ੍ਹਾ ਨਹੀਂ ਹੋ ਸਕਦਾ, ਇਹ ਬਾਰ ਬਾਰ ਗੱਲ ਕਹੀ ਜਾਂਦੀ ਹੈ ਕਿਸਾਨਾਂ ਵੱਲੋਂ ਵੀ। ਅਤੇ ਸਭ ਤੋਂ ਵੱਡੀ ਗੱਲ ਇਹ, ਜੇਕਰ ਟੇਬਲ ਹੋ ਜਾਂਦਾ ਤਾਂ ਜਿਵੇਂ ਕਿ ਤੁਸੀਂ ਵੀ ਕਿਹਾ ਕਿ ਜ਼ਿਆਦਾ ਔਖਾ ਨਹੀਂ ਹੋਏਗਾ ਇਹਨੂੰ ਪਾਸ ਕਰਨਾ, ਤਾਂ ਪਾਸ ਤਾਂ ਕਰਵਾ ਦਿੱਤਾ ਜਾਊਗਾ, ਲੇਕਿਨ ਇਸ ਦੇ ਉੱਪਰ ਜੇਕਰ ਇਹ ਪਾਸ ਹੁੰਦਾ, ਜੇਕਰ ਟੇਬਲ ਹੀ ਹੁੰਦਾ ਤਾਂ ਵੱਡੇ ਪੱਧਰ 'ਤੇ ਇਸ ਦੇ ਖਿਲਾਫ਼ ਰੋਸ ਮੁਜ਼ਾਹਰੇ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਖਿਲਾਫ਼ਤ ਜਿਹੜੀ ਕੀ ਹੈ ਉਹ ਵੇਖਣ ਨੂੰ ਮਿਲ ਸਕਦੀ ਹੈ। ਬਿਲਕੁਲ, ਹੁਣ ਵੇਖਣਾ ਹੋਏਗਾ ਕਿ ਇਸ ਦੇ ਨਤੀਜੇ ਕੀ ਭੁਗਤਨੇ ਪੈਂਦੇ ਨੇ ਸਰਕਾਰਾਂ ਨੂੰ ਵੀ ਅਤੇ ਆਮ ਲੋਕਾਂ ਨੂੰ ਵੀ, ਕਿਉਂਕਿ ਕਿਸਾਨ ਤਾਂ ਬਹੁਤੇ ਲੰਬੇ ਸਮੇਂ ਤੋਂ ਹੀ ਇਸ ਤਰ੍ਹਾਂ ਦੀਆਂ ਮਾਰਾਂ ਦੇ ਹੇਠ ਹੈ। ਲਗਾਤਾਰ ਕਿਸਾਨੀ ਨੂੰ ਜੋ ਨੁਕਸਾਨ ਹੋ ਰਿਹਾ ਉਸਦਾ ਜ਼ਿਕਰ ਹੁੰਦਾ ਆਇਆ। ਕਿਸਾਨਾਂ ਲਈ, ਕਿਸਾਨਾਂ ਦੀ ਅਪਲਿਫਟਮੈਂਟ ਦੇ ਲਈ ਸਰਕਾਰਾਂ ਕੀ ਕਰਦੀਆਂ ਨੇ ਤਾਂ ਉਹਨਾਂ ਦਾ ਸਮਾਂ ਦੱਸੇਗਾ। ਫਿਲਹਾਲ ਤਾਂ ਉਹਨਾਂ ਦੇ ਖਿਲਾਫ਼ ਜਾ ਕੇ ਬਿੱਲ ਪਾਸ ਕੀਤੇ ਜਾ ਰਹੇ ਨੇ ਜਾਂ ਪੇਸ਼ ਕੀਤੇ ਜਾ ਰਹੇ ਨੇ ਕਹਿ ਲਈਏ, ਆਖੀਰ ਕੀ ਹੋਏਗੀ ਤਾਂ ਉਹਨਾਂ ਦਾ ਸਮਾਂ ਦੱਸੂਗਾ। ਇਸੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਰਵਨ ਸਿੰਘ ਪੰਧੇਰ ਸਾਹਿਬ ਜੁੜ ਚੁੱਕੇ ਨੇ, ਕਿਸਾਨ ਆਗੂ ਨੇ। ਪੰਧੇਰ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ ਜੀ ਪੰਜਾਬ ਹਰਿਆਣਾ ਹਿਮਾਚਲ ਤੇ। ਧੰਨਵਾਦ ਜੀ। ਪੰਧੇਰ ਸਾਹਿਬ, ਆਖਿਰ ਕਿਉਂ, ਕੀ ਲੱਗਦਾ ਹੈ, ਕੀ ਵਜ੍ਹਾ ਲੱਗਦੀ ਹੈ, ਕਿਉਂਕਿ ਹੁਣ ਤੱਕ ਤਾਂ ਭਾਜਪਾ ਦੇ ਪੰਜਾਬ ਦੇ ਆਗੂ ਇਹ ਕਹਿੰਦੇ ਰਹੇ ਨੇ ਕਿ ਕਿਸਾਨਾਂ ਨੂੰ ਕੋਈ ਗਲਤ ਫਹਿਮੀ ਹੈ, ਪਹਿਲਾਂ ਤੋਂ ਹੀ ਇਸ ਤਰ੍ਹਾਂ ਦੀ ਪਲੈਨਿੰਗ ਕੀਤੀ ਜਾ ਰਹੀ ਹੈ, ਸੰਸਦ ਦੇ ਵਿੱਚ ਕੋਈ ਇਸ ਹਾਊਸ ਦੇ ਵਿੱਚ ਇਸ ਬਿੱਲ ਨੂੰ ਪੇਸ਼ ਹੀ ਨਹੀਂ ਕੀਤਾ ਜਾਣਾ, ਹੁਣ ਬਿੱਲ ਪੇਸ਼ ਕਰਨ ਦੀ ਗੱਲ ਸਾਹਮਣੇ ਆਈ ਹੈ, ਕਿਸਾਨਾਂ ਦਾ ਕੀ ਰਿਐਕਸ਼ਨ ਇਸ 'ਤੇ ਰਹੇਗਾ ਅਤੇ ਕੀ ਅਗਲੀ ਰਣਨੀਤੀ ਰਹੇਗੀ ਕਿਸਾਨ ਆਗੂਆਂ ਦੀ? ਦੇਖੋ ਜੀ, ਜਿੱਥੋਂ ਤੱਕ ਸਾਡੀ ਭਾਰਤ ਦੀ ਸਰਕਾਰ ਦਾ ਸਵਾਲ ਹੈਗਾ, ਜਿਹੜੀਆਂ ਕੋਈ ਵੀ ਅਸੀਂ ਟਾਕਸ ਕਰਦੇ ਹਾਂ, ਵਿਚਾਰ ਚਰਚਾ ਕਰਦੇ ਹਾਂ, ਉਹਦੇ ਵਿੱਚ ਜਿਹੜੇ ਉਸ ਵੇਲੇ ਦੇ ਮੰਤਰੀ ਹੁੰਦੇ ਆ ਉਹਨਾਂ ਦਾ ਜਿਹੜਾ ਬਿਆਨ ਹੁੰਦਾ ਉਹ ਬੜਾ ਅਹਿਮ ਹੁੰਦਾ, ਔਰ ਉਹ ਸੋਚ ਸਮਝ ਕੇ ਦਿੰਦੇ ਆ। ਉਦੋਂ ਮੀਟਿੰਗਾਂ ਦੇ ਵਿੱਚ ਜਦੋਂ ਖੇਤੀ ਕਾਨੂੰਨਾਂ ਨਾਲ ਲੈ ਕੇ ਮੀਟਿੰਗਾਂ ਹੁੰਦੀਆਂ ਸੀਗੀਆਂ ਤਾਂ ਪਿਊਸ਼ ਗੋਇਲ ਜੀ ਜਾਂ ਖੇਤੀਬਾੜੀ ਮੰਤਰੀ ਸਾਡੇ ਨਰਿੰਦਰ ਤੋਮਰ ਜੀ ਇਹ ਲਗਾਤਾਰ ਮੀਟਿੰਗਾਂ 'ਚ ਕਹਿੰਦੇ ਰਹੇ ਵੀ ਅਸੀਂ ਇਹ ਬਿੱਲ ਤਾਂ ਲਿਆਉਣਾ ਹੀ ਨਹੀਂ ਹੈਗਾ ਜੀ। ਔਰ ਬਕਾਇਦਾ ਕੇਂਦਰ ਦੇ ਮੰਤਰੀਆਂ ਦੇ ਬਿਆਨ ਆ ਗਏ ਸੀ, ਚਾਰ ਮੰਗਾਂ ਸੀਗੀਆਂ ਕੁੱਲ ਦਿੱਲੀ ਵਾਲੇ ਮੋਰਚੇ ਦੀਆਂ, MSP ਗਰੰਟੀ ਕਾਨੂੰਨ, 3 ਖੇਤੀ ਦੇ ਕਾਨੂੰਨ, ਪੋਲੂਸ਼ਨ ਐਕਟ ਤੇ ਇਹਦੋਗਾ ਬਿਜਲੀ ਸੋਧ ਬਿੱਲ। ਉਸ ਵੇਲੇ 2020 ਸੀਗਾ,
इन्हां ने कहता सी वी असीं तुहाडी 50% मंग तां मन ली, बकायदा इन्हां ने लिखती भी भेजिया सी कि बिजली संशोधन बिल ते पोल्यूशन एक्ट। हुण इह मन्नी होई गल दुबारा किवें ना मन्नण वाली गल उठ रही है, तां समझ नहीं आउंदी। जे इह वी कहा सी वी जे लियावांगे, उदों कहा सी वी तुसीं लै आउणा चुप चुपीते, जे कहिंदा लियांदा वी ते तुहानूं पुछियां तों बगैर नहीं लै के आवांगे। जिहड़े वी स्टेक होल्डरस ने उहनां नाल गल्लबात कीती जाऊगी, उहनां नाल विचार चर्चा कीती जाऊगी। ਸਾਡੇ ਨਾਲ ਜਾਂ ਇਦੋਂ ਗਾਹਾਂ ਇਹ ਵਿਸ਼ਾ ਵੀ ਪੰਜਾਬ ਨਾਲ ਸੰਬੰਧਿਤ ਵਿਸ਼ਾ ਵਾ ਜਾਂ ਦੇਸ਼ ਦੇ ਸੂਬਿਆਂ ਨਾਲ ਸੰਬੰਧਿਤ ਵਿਸ਼ਾ ਵਾ, ਇਹ ਸਾਂਝੀ ਸੂਚੀ ਵਿੱਚ ਆਉਂਦਾ ਤੇ ਸੂਬਿਆਂ ਕੋਲੋਂ ਵੀ ਕੋਈ ਰਾਏ ਮਸ਼ਵਰਾ ਨਹੀਂ ਕੀਤਾ ਗਿਆ, ਮਨ ਮਰਜ਼ੀ ਨਾਲ ਬਿੱਲ ਲਿਆਂਦਾ ਗਿਆ। ਤਾਂ ਅਸਲ ਵਿੱਚ ਇਹ ਕਾਰਪੋਰੇਟ ਘਰਾਣਿਆਂ ਨੂੰ ਮੁਨਾਫਾ ਪਹੁੰਚਾਉਣ ਵਾਲੀ ਗੱਲ ਆ ਵੀ ਇਹ ਸੈਕਟਰ ਬਚਿਆ ਪਾਵਰ ਦਾ। ਇਹਦਾ ਨਿਗਮੀਕਰਨ ਤਾਂ ਪਹਿਲੋਂ ਹੋ ਗਿਆ, ਅਰਧ ਨਿੱਜੀਕਰਨ ਤਾਂ ਹੋਇਆ ਪਿਆ ਵਾ, ਹੁਣ ਇਹਦਾ ਪੂਰਨ ਨਿੱਜੀਕਰਨ ਕਰਨਾ ਵਾ। ਉਹਦੇ ਵਾਸਤੇ ਸਰਕਾਰ ਬਿੱਲ ਲੈ ਕੇ ਆ ਰਹੀ ਆ। ਇਹਦੀਆਂ ਜਿਹੜੀਆਂ ਮੱਦਾਂ ਨੇ ਉਹ ਬਹੁਤ ਮਾੜੀਆਂ ਹੈਗੀਆਂ ਨੇ। ਜਿਵੇਂ ਵੀ ਕੋਈ ਵੀ ਕਾਰਪੋਰੇਟ ਕੋਈ ਵੀ ਪ੍ਰਾਈਵੇਟ ਕੰਪਨੀ ਆਊਗੀ, ਉਹਨਾਂ ਲੰਮੇ ਦਾ ਤੋਂ ਕੰਮ ਕਰਨਾ। ਕੋਈ ਵੀ ਪ੍ਰਾਈਵੇਟ ਕਾਰੋਬਾਰੀ ਕਦੀ ਵੀ ਦੇਸ਼ ਹਿੱਤ 'ਚ ਜਾਂ ਲੋਕਾਂ ਦੇ ਮੁਨਾਫੇ ਲਈ ਨਹੀਂ ਕੰਮ ਕਰਦਾ ਹੁੰਦਾ, ਉਹ ਆਪਣੇ ਮੁਨਾਫੇ ਲਈ ਕੰਮ ਕਰਦਾ। ਉਹਨਾਂ ਨੂੰ ਬਿਜਲੀ ਦੇ ਰੇਟ ਤੈਅ ਕਰਨ ਦਾ, ਉਸ ਹਿਸਾਬ ਨਾਲ ਬਿੱਲ ਲਾਉਣ ਦਾ ਅਧਿਕਾਰ ਮਿਲੂਗਾ, ਜਿਵੇਂ ਪੈਟਰੋਲ ਡੀਜ਼ਲ ਵਾਲੇ ਮੁੱਦੇ 'ਤੇ ਹੋਇਆ ਹੈਗਾ। ਇਹਦੋਂ ਗਾਹ ਉਸ ਬਿੱਲ ਦੇ ਵਿੱਚ ਪ੍ਰੋਵੀਜ਼ਨ ਹੈਗੀ ਆ ਵੀ ਕੋਈ ਵੀ ਸਰਕਾਰ ਸਿੱਧੀ ਪਾਵਰਕੌਮ ਦੇ ਰਾਹੀਂ ਸਬਸਿਡੀ ਨਹੀਂ ਦੇ ਸਕਦੀ, ਬਿੱਲ ਮਾਫੀ ਦਾ ਐਲਾਨ ਨਹੀਂ ਕਰ ਸਕਦੀ। ਤਾਂ ਜਿਹੜੇ ਗਰੀਬ ਖਪਤਕਾਰ ਨੇ ਜਾਂ ਖੇਤੀ ਸੈਕਟਰ ਵਿੱਚ ਕਿਸਾਨਾਂ ਦੀ ਨੂੰ ਸਬਸਿਡੀ ਮਿਲ ਰਹੀ ਆ, ਉਹ ਬੰਦ ਹੋ ਜਾਊਗੀ। ਇਹਦੇ ਨਾਲ ਦੀ ਨਾਲ ਜਿਹੜਾ ਜਨਤਕ ਖੇਤਰ ਹੈ ਜਿਹਦੇ ਵਿੱਚ ਮੁਲਾਜ਼ਮਾਂ ਨੂੰ ਰੁਜ਼ਗਾਰ ਮਿਲਿਆ ਹੋਇਆ, ਉਹ ਰੁਜ਼ਗਾਰ ਤੋਂ ਵਾਂਝੇ ਹੋ ਜਾਣਗੇ। ਔਰ ਲੰਮੇ ਦਾ ਤੋਂ ਕਾਰਪੋਰੇਟ ਜਦੋਂ ਪਕੜ ਬਣਾ ਲੂਗਾ, ਉਹ ਆਪਣੀ ਮਨਮਾਨੀ ਕਰੂਗਾ। ਪਹਿਲੋਂ ਵੀ ਜਿੰਨਾ ਖੇਤਰਾਂ ਵਿੱਚ ਪ੍ਰਾਈਵੇਟਾਈਜ਼ੇਸ਼ਨ ਨਿੱਜੀਕਰਨ ਹੋਇਆ, ਉਹ ਖਪਤਕਾਰਾਂ ਦੇ ਹੱਕ 'ਚ ਕਦੀ ਫੈਸਲੇ ਨਹੀਂ ਹੋਏ। ਉਹ ਤਾਂ ਕਾਰਪੋਰੇਟ ਜਾਂ ਜਿਹੜੀ ਪ੍ਰਾਈਵੇਟ ਕੰਪਨੀ ਹੁੰਦੀ ਆ ਉਹ ਆਪਦੇ ਨਿੱਜੀ ਮੁਨਾਫੇ ਲਈ ਕੰਮ ਕਰਦੀ ਆ। ਸੋ ਅੰਦੋਲਨ ਅੱਜ ਵੀ ਆ, ਅੰਦੋਲਨ ਕੱਲ੍ਹ ਵੀ ਕਰਾਂਗੇ। ਇਹ ਤਾਂ ਹੁਣ ਸਰਕਾਰ ਸੰਜੀਦਾ ਹੈਗੀ ਆ, ਤਾਂ ਉਹ ਬਿੱਲ ਪਾਰਲੀਮੈਂਟ 'ਚ ਲਿਆਉਣ ਤੋਂ ਪਹਿਲਾਂ ਇਹਨੂੰ ਵਾਪਸ ਲੈ ਲਵੇ, ਇਹਦੇ ਵਿੱਚ ਹੀ ਸਾਰਿਆਂ ਦਾ ਭਲਾ ਵਾ। ਬਿਲਕੁਲ ਭੰਦੇਰ ਸਾਹਿਬ, ਉਮੀਦ ਕਰਦੇ ਹਾਂ ਕਿ ਜੋ ਹੋਵੇ ਚੰਗੇ ਲਈ ਹੋਵੇ। ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ, ਆਪਣਾ ਪੱਖ ਰੱਖਿਆ, ਧੰਨਵਾਦ।